ਕੀ ਹਾਲ ਚਾਲ ਆ ਬਈ। ਉਮੀਦ ਕਰਦਾ ਸਾਰੇ ਵਧੀਆ ਹੋਣਗੇ। ਪੰਜਾਬੀ ਮੋਗੇ ਵਾਲੇ ਚੈਨਲ 'ਚ ਤੁਹਾਡਾ ਸਵਾਗਤ ਆ ਬਈ। ਅੱਜ ਆਪਾਂ ਵਿਪਰੋ ਬਲਬ ਦੀ ਗੱਲ ਕਰਨੀ ਆ। ਵਿਪਰੋ 9 ਵਾਟ CCT ਸਮਾਰਟ ਬਲਬ। ਇਹਦੇ ਵਿੱਚ ਇਹ ਆ ਕਿ ਵਾਈਫਾਈ ਬਲਬ ਆ ਇਹ ਇੱਕ 500 ਵੀ ਦੇ ਪ੍ਰਾਈਜ਼ ਵੀ ਮਿਲ ਜਾਂਦਾ ਵਾ ਇਹ। ਅਤੇ ਹੁਣ ਇਹ 550 ਦੇ ਕਰੀਬ ਮਿਲ ਰਿਹਾ ਵਾ ਐਮਾਜ਼ੋਨ ਤੋਂ। ਤੇ ਇਹਦੀ ਆਪਣੀ ਇੱਕ ਐਪ ਆ, ਵਾਈਫਾਈ ਤੋਂ ਕੰਟਰੋਲ ਹੋ ਜਾਂਦਾ ਇਹ, ਬ੍ਰਾਈਟਨੈਸ ਵੱਧ ਘੱਟ ਕਰਨੀ। ਅਤੇ ਇਹਦੇ ਵਿੱਚ RGB ਮਾਡਲ ਵੀ ਆਉਂਦਾ ਵਾ, ਇਹ ਬਿਨਾਂ RGB ਤੋਂ ਆ। ਅਤੇ ਆਪਾਂ ਇਹਨੂੰ ਦੇਖਦੇ ਹਾਂ ਵਾਈਫਾਈ ਨਾਲ ਕਿਵੇਂ ਕਨੈਕਟ ਕਰਨਾ ਵਾ। ਸਭ ਤੋਂ ਪਹਿਲਾਂ ਦੱਸ ਦਈਏ ਕਿ ਵਾਈਫਾਈ ਨਾਲ ਇਹਨੂੰ ਕਨੈਕਟ ਕਰਨ ਵਾਸਤੇ ਇੱਕ ਤਾਂ ਵਾਈਫਾਈ ਆਪਾਂ ਨੂੰ ਇਹਨੂੰ ਬਲਬ ਨੂੰ ਦੇਣਾ ਪੈਣਾ ਵਾ, ਸਮਾਰਟ ਬਲਬ ਨੂੰ ਵਾਈਫਾਈ ਦੇਣਾ ਪੈਣਾ ਵਾ ਵੀ ਨੈੱਟ ਚੱਲਦਾ ਹੋਵੇ, ਜਾਂ ਰਾਊਟਰ 'ਚੋਂ ਦੇ ਸਕਦੇ ਆਪਾਂ। ਇੱਕ ਆਪਣੇ ਕੋਲ ਸਮਾਰਟਫੋਨ ਚਾਹੀਦਾ ਅਲੱਗ ਤੋਂ। ਅਤੇ ਜੇ ਆਪਾਂ ਇੱਕੋ ਸਮਾਰਟਫੋਨ ਤੋਂ ਇਹ ਦੋਨੇ ਕੰਮ ਕਰਨੇ ਆ ਬਈ ਆਪਾਂ ਵਾਈਫਾਈ ਵੀ ਇਹਨੂੰ ਦੇ ਦਈਏ ਅਤੇ ਇਹਨੂੰ ਐਪ 'ਤੇ ਕੰਟਰੋਲ ਵੀ ਕਰ ਲਈਏ, ਜਿਹੜੀ ਸਮਾਰਟ ਐਪ ਇਹਨਾਂ ਦੀ ਵਿਪਰੋ ਦੀ ਸਮਾਰਟ ਐਪ ਆ, ਸਮਾਰਟ ਹੋਮ ਐਪ ਆ, ਇਹ ਪੋਸੀਬਲ ਨਹੀਂ ਗਾ। ਆਪਾਂ ਇਸ ਤਰ੍ਹਾਂ ਨਹੀਂ ਕਰ ਸਕਦੇ, ਇੱਕੋ ਸਮਾਰਟਫੋਨ ਤੋਂ ਇਹਨੂੰ ਕੰਟਰੋਲ ਨਹੀਂ ਕਰ ਸਕਦੇ ਗੇ। ਕੰਟਰੋਲ ਤਾਂ ਹੀ ਕਰ ਸਕਦੇ ਹਾਂ ਜੇ ਇਹਨੂੰ ਵਾਈਫਾਈ ਅਲੱਗ ਤੋਂ ਦਿੱਤਾ ਜਾਊਗਾ। ਜਿਵੇਂ ਕਿ ਮੇਰੇ ਕੋਲ ਆਹ JioFi ਡਿਵਾਈਸ ਆ, ਇਹਦੇ ਉੱਪਰ ਵਾਈਫਾਈ ਹੁਣ ਚੱਲ ਰਿਹਾ ਵਾ, ਇੰਟਰਨੈਟ ਵੀ ਚੱਲ ਰਿਹਾ ਵਾ। ਆਪਾਂ ਇਹਦਾ ਇੰਟਰਨੈਟ ਇਹਨੂੰ ਦੇਵਾਂਗੇ। ਇਹਨੂੰ ਜਦੋਂ ਇੰਟਰਨੈਟ ਮਿਲ ਗਿਆ ਅਤੇ ਆਪਾਂ ਇਹਨੂੰ ਐਪ ਤੋਂ ਕੰਟਰੋਲ ਕਰ ਸਕਦੇ ਹਾਂ। ਇਸ ਬਲਬ ਨੂੰ ਆਪਾਂ ਔਨ ਆਫ ਕਰ ਸਕਦੇ ਹਾਂ, ਟਾਈਮਰ ਲਾ ਸਕਦੇ ਹਾਂ। ਅਤੇ ਜੇ ਆਪਣੇ ਕੋਲ ਇਸ ਤਰ੍ਹਾਂ ਦਾ ਕੋਈ ਅਲੱਗ ਤੋਂ ਵਾਈਫਾਈ ਨਹੀਂ ਹੈਗਾ, ਰਾਊਟਰ ਹੈ ਨਹੀਂ ਗਾ, ਕੋਈ ਵੀ ਰਾਊਟਰ ਵਗੈਰਾ ਨਹੀਂ ਗਾ ਆਪਣੇ ਕੋਲ, ਫਿਰ ਆਪਾਂ ਨੂੰ ਇੱਕ ਹੋਰ ਫੋਨ ਚਾਹੀਦਾ ਵਾ। ਉਹ ਮੈਂ ਵੀਡੀਓ ਅਲੱਗ ਤੋਂ ਬਣਾਊਂਗਾ ਕਿਉਂਕਿ ਉਹ ਥੋੜ੍ਹਾ ਜਿਹਾ ਗੁੰਝਲਦਾਰ ਕੰਮ ਆ। ਜਿਹੜਾ ਸਿੰਪਲ ਤਰੀਕਾ, ਸੌਖਾ ਤਰੀਕਾ ਵਾ ਉਹ ਇਹ ਆ ਕਿ ਇਹਨੂੰ ਆਪਾਂ ਅਲੱਗ ਤੋਂ ਕਿਸੇ ਆਪਣੇ ਵਾਈਫਾਈ ਵਗੈਰਾ ਨੂੰ ਰੇਂਜ ਦੇ ਕੇ ਤਾਂ ਆਪਾਂ ਉਹ ਕਿਵੇਂ ਕਰਨਾ ਵਾ। ਜਿਵੇਂ ਵੀ JioFi ਦੀ ਰੇਂਜ ਦੇਤੀ ਜਾਂ ਹੋਰ ਕੋਈ ਨੈੱਟ ਆਪਣੇ ਕੋਲ ਉਹਦੀ ਰੇਂਜ ਦੇਤੀ। ਅਤੇ ਆਪਾਂ ਇਹਦਾ ਬਾਕਸ ਖੋਲ੍ਹਦੇ ਹਾਂ, ਪਹਿਲਾਂ ਕੀ ਨਿਕਲਦਾ ਇਹਦੇ 'ਚੋਂ। ਇਸ ਤਰ੍ਹਾਂ ਦਾ 9 ਵਾਟ ਦਾ ਇਹ ਬਲਬ ਆ। ਇਕੱਲਾ ਬਲਬ ਵੀ ਮਿਲਦਾ ਆਪਾਂ ਨੂੰ। RGB ਮਾਡਲ ਵਾਲੇ ਦੀਆਂ ਇਹ ਲਿਖਿਆ ਹੋਇਆ ਵਾ ਮੈਨੂਅਲ, ਉਹਦੇ ਵਾਸਤੇ ਵੀ ਇੱਕ ਹੀ ਆ ਇਹ ਯੂਜ਼ਰ ਮੈਨੂਅਲ। ਅਤੇ ਇਹਦੇ ਉੱਪਰ ਦੱਸਿਆ ਵਾ ਕਿਸ ਤਰ੍ਹਾਂ ਆਪਾਂ ਕਨੈਕਟ ਵਗੈਰਾ ਕਰਨਾ ਵਾ। ਤਾਂ ਚਲੋ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਫੋਨ ਦੀ ਸਕਰੀਨ ਦੇ ਉੱਤੇ ਵੀ ਇਹਨੂੰ ਐਪ ਦੇ ਵਿੱਚ ਕਿਸ ਤਰ੍ਹਾਂ ਕਰਨਾ ਹੈਗਾ। ਸਭ ਤੋਂ ਪਹਿਲਾਂ ਤਾਂ ਆਪਾਂ ਇਸ ਤਰ੍ਹਾਂ ਕਰਕੇ ਵਾਈਫਾਈ ਔਨ ਹੋਣਾ ਚਾਹੀਦਾ ਆਪਣੇ ਕੋਲ ਇੱਕ। ਉਸ ਤੋਂ ਬਾਅਦ ਜਿਹੜਾ ਇਹਨੂੰ ਬਲਬ ਨੂੰ ਆਪਾਂ ਸੌਕਟ ਦੇ ਵਿੱਚ ਇੰਸਟਾਲ ਕਰ ਦੇਣਾ ਹੈਗਾ, ਜਿੱਥੇ ਵੀ ਆਪਾਂ ਇਹਨੂੰ ਲਾਉਣਾ ਹੈਗਾ। ਇਹਨੂੰ ਰੀਸੈਟ ਮੂਡ ਦੇ ਵਿੱਚ ਲੈ ਕੇ ਆਉਣਾ ਪੈਣਾ ਗਾ, ਕਨੈਕਟਿੰਗ ਮੂਡ ਦੇ ਵਿੱਚ। ਹਾਂ, 3 ਵਾਰ ਇਹਨੂੰ ਔਨ ਆਫ ਕਰਨਾ ਪੈਣਾ ਗਾ, ਬਲਿੰਕਿੰਗ ਮੂਡ ਦੇ ਵਿੱਚ ਆ ਜਾਊਗਾ ਫਿਰ। ਹਾਂ, ਹੁਣ ਬਲਿੰਕਿੰਗ ਮੂਡ ਦੇ ਵਿੱਚ ਆ ਗਿਆ। ਹੁਣ ਮੈਂ ਤੁਹਾਨੂੰ ਲੈ ਕੇ ਚੱਲਦਾ ਫੋਨ ਦੀ ਸਕਰੀਨ ਦੇ ਉੱਤੇ। ਅਤੇ ਆਪਾਂ ਵੀ ਜਦੋਂ ਬਲਿੰਕਿੰਗ ਮੂਡ ਦੇ ਵਿੱਚ ਆ ਗਏ, ਸਭ ਤੋਂ ਪਹਿਲਾਂ ਤਾਂ ਆਪਾਂ ਵਾਈਫਾਈ ਔਨ ਕੀਤਾ, ਬਲਬ ਨੂੰ ਇੰਸਰਟ ਕੀਤਾ ਵਿੱਚ ਸੌਕਟ ਦੇ ਵਿੱਚ। ਉਸ ਤੋਂ ਬਾਅਦ ਆਪਾਂ ਔਨ ਆਫ ਕੀਤਾ ਇਹਨੂੰ 3 ਵਾਰ, ਤਾਂ ਹੁਣ ਇਹ ਬਲਿੰਕਿੰਗ ਮੂਡ ਦੇ ਵਿੱਚ ਆ ਗਿਆ। ਇਹਨੂੰ ਬਲਿੰਕਿੰਗ ਮੂਡ ਦੇ ਵਿੱਚ ਹੁੰਦੇ ਹੋਏ ਨੂੰ ਆਪਾਂ ਐਪ ਦੇ ਥਰੂ ਕਨੈਕਟ ਕਰਨਾ ਵਾ। ਜਦੋਂ ਇਹ ਬਲਿੰਕਿੰਗ ਮੂਡ ਦੇ ਵਿੱਚੋਂ ਚਲਾ ਗਿਆ ਤਾਂ ਇਹਨੂੰ ਦੁਬਾਰਾ ਬਲਿੰਕਿੰਗ ਕਰਵਾਉਣਾ ਪੈਣਾ ਵਾ, ਕਿਉਂਕਿ ਜਦੋਂ ਬਲਿੰਕ ਕਰ ਰਿਹਾ ਹੋਊਗਾ ਉਦੋਂ ਹੀ ਆਪਾਂ ਇਹਨੂੰ ਕਨੈਕਟ ਕਰ ਸਕਦੇ ਹਾਂ। ਚਲੋ ਆਪਾਂ ਫੋਨ ਦੀ ਸਕਰੀਨ 'ਤੇ ਚੱਲਦੇ ਹਾਂ। ਇਸ ਤਰ੍ਹਾਂ ਕਰਕੇ ਇਹ ਐਪ ਦਾ ਨਾਮ ਆ ਵਿਪਰੋ ਨੈਕਸਟ ਸਮਾਰਟ ਹੋਮ। ਇਹਨੂੰ ਆਪਾਂ ਓਪਨ ਕਰ ਲੈਣਾ। 50 MB ਦੀ ਇਹ ਐਪਲੀਕੇਸ਼ਨ ਆ ਲਗਭਗ। ਸਭ ਤੋਂ ਪਹਿਲਾਂ ਆਪਾਂ ਰਜਿਸਟਰ ਕਰਨਾ ਹੋਊਗਾ ਇਹਦੇ ਵਿੱਚ। ਆਪਾਂ ਇਹਨੂੰ ਪਹਿਲਾਂ ਵਾਲੇ ਅਕਾਊਂਟ ਤੋਂ ਲੌਗਇਨ ਵੀ ਕਰ ਸਕਦੇ ਹਾਂ, ਰਜਿਸਟਰ ਕਰਾਂਗੇ, ਐਗਰੀ। ਇੱਥੇ ਆਪਣਾ ID ਪਾਸਵਰਡ ਜੋ ਵੀ ਹੈਗਾ ਆਪਾਂ ਭਰਾਂਗੇ ਉਹ। ਗੈਟ, ਉਹ ਕਹਿੰਦੇ ਤੁਹਾਡੇ ਕੋਲ ਪਹਿਲਾਂ ਹੀ ਅਕਾਊਂਟ ਇਹ ਹੈਗਾ ਵਾ, ਤਾਂ ਆਪਾਂ ਇਹਨੂੰ OTP ਦੇ ਥਰੂ ਲੌਗਇਨ ਕਰਾਂਗੇ। ਲੌਗਇਨ ਵਿਦ SMS ਵੈਰੀਫਿਕੇਸ਼ਨ, ਗੈਟ ਵੈਰੀਫਿਕੇਸ਼ਨ ਕੋਡ। ਹੁਣ
ਆਪਣੀ Gmail ID ਦੇ ਉੱਪਰ ਜਾਂ ਜਿਹੜਾ फ़ोन नंबर ਭਰਾਂਗੇ ਉੱਥੇ ਵੈਰੀਫਿਕੇਸ਼ਨ ਕੋਡ ਜਾਊਗਾ। ਈਮੇਲ ਦੇ ਵਿੱਚ ਆਪਾਂ ਦੇਖ ਲੈਣਾ ਗਾ। ਕੋਡ ਹੈਗਾ 150518। ਇਸ ਤਰ੍ਹਾਂ ਕਰਕੇ ਆਪਣੀ ਐਪਲੀਕੇਸ਼ਨ ਖੁੱਲ ਗਈ। ਇਹ ਆਪਣਾ ਅਕਾਊਂਟ ਰਜਿਸਟਰ ਹੋ ਗਿਆ ਵਾ। ਹੁਣ ਆਪਾਂ ਡਿਵਾਈਸ ਐਡ ਕਰਾਂਗੇ। ਇੱਥੋਂ ਕੋਲੇ ਲਾਈਟਿੰਗ ਵਾਈਫਾਈ ਆ, ਮੈਂ ਸਿਲੈਕਟ ਕਰਾਂਗੇ ਤਾਂ ਇੱਥੇ ਵੀ ਲਿਖਿਆ ਆ ਰਿਹਾ ਵਾ ਜਦੋਂ ਤੁਹਾਡੀ ਹੈ ਨਾ ਬਲਿੰਕਿੰਗ ਫਾਸਟ ਚੱਲ ਰਿਹਾ ਹੋਵੇ, ਹੈ ਨਾ ਔਨ ਆਫ ਕਰਕੇ ਬਲਿੰਕਿੰਗ ਫਾਸਟ ਮੂਡ ਵਿੱਚ ਲੈ ਕੇ ਆਉਣਾ ਇਹਨੂੰ। ਤਾਂ ਮੈਂ 3 ਵਾਰ ਔਨ ਆਫ ਕੀਤਾ ਇਹਨੂੰ। ਹਾਂ, ਆਪਾਂ ਇਨਵਰਟਰ ਵਾਲੇ ਸੌਕਟ ਵਿੱਚ ਹੀ ਲਾਉਣਾ ਇਹਨੂੰ, ਕਿਉਂਕਿ ਪਾਵਰ ਇਹਨੂੰ ਲਗਾਤਾਰ ਦੇਣੀ ਆਪਾਂ। ਹੁਣ ਇਹ ਬਲਿੰਕਿੰਗ ਮੂਡ ਦੇ ਵਿੱਚ ਆ ਗਿਆ ਤਾਂ ਆਪਾਂ ਇਹਨੂੰ ਕਨਫਰਮ ਕਰਾਂਗੇ। ਤਾਂ ਇਹ ਕਹਿ ਰਿਹਾ ਵਾਈਫਾਈ ਕਨੈਕਟ ਕਰੋ, ਠੀਕ ਹੈ। ਆਪਾਂ ਜਿਹੜਾ ਵਾਈਫਾਈ ਹੁਣ ਬਲਬ ਦੇ ਕੋਲ ਲੱਗਿਆ ਹੋਇਆ ਵਾਈਫਾਈ ਹੈ ਨਾ, ਆਪਾਂ ਉਸੇ ਨਾਲ ਹੀ ਆਪਣਾ ਡਿਵਾਈਸ ਕਨੈਕਟ ਕਰਨਾ ਹੈ। ਵਾਈਫਾਈ ਔਨ ਕਰਾਂਗੇ, ਹੋ ਰਿਹਾ ਵਾ ਕਨੈਕਟ ਹੋ ਗਿਆ ਰਾਈਟ। ਤਾਂ ਆਪਾਂ ਨੂੰ ਇੱਥੇ ਲਿਖਿਆ ਆ ਗਿਆ ਵੀ ਤੁਹਾਡਾ ਜਿਹੜਾ ਵਾਈਫਾਈ ਹੈ ਨਾ ਕਿਹੜਾ ਵਾ ਉਹ, ਅਤੇ ਇੱਥੇ ਪਾਸਵਰਡ ਲਿਖਣਾ ਪੈਣਾ ਆਪਾਂ ਨੂੰ ਵਾਈਫਾਈ ਦਾ। ਤਾਂ ਇੱਥੇ ਆਪਾਂ ਵਾਈਫਾਈ ਦਾ ਪਾਸਵਰਡ ਲਿਖਾਂਗੇ। ਮੇਰਾ ਹੈਗਾ HMT112233 ਕਨਫਰਮ। ਹੁਣ ਇਹ ਇੰਟਰਨੈਟ ਜੀਓਫਾਈ ਦਾ ਯੂਜ਼ ਕਰੂਗਾ, ਜਿਹੜਾ ਮੇਰੇ ਕੋਲ ਡਿਵਾਈਸ ਲੱਗਿਆ ਘਰੇ, ਉਹਦਾ ਪਾਸਵਰਡ ਇਹਦੇ ਵਿੱਚ ਸੇਵ ਹੋ ਜਾਣਾ ਵਾ। ਹਾਂ, ਇੱਥੇ 8% 'ਤੇ ਹੁਣ ਬਲਿੰਕਿੰਗ ਬੰਦ ਹੋ ਗਈ ਹੈ ਬਲਬ ਦੀ, ਅਤੇ ਹੁਣ ਆਪਣਾ ਇਹ ਜਿਹੜਾ ਪਰਸੈਂਟੇਜ ਹੈ ਇੱਕਦਮ ਕੰਪਲੀਟ ਹੋ ਜੂਗਾ, ਮਤਲਬ ਕਨੈਕਟ ਹੋ ਗਿਆ। ਜਦੋਂ ਕਨੈਕਟਿੰਗ ਹੋ ਰਿਹਾ ਨਾ 10% 'ਤੇ ਕਨੈਕਟ ਹੋ ਜਾਣਾ ਚਾਹੀਦਾ, ਜੇ ਸਹੀ ਆਪਾਂ ਸਾਰਾ ਕੁਛ ਸਹੀ ਚੱਲ ਰਿਹਾ ਤਾਂ। 19% 20% ਹੁਣ ਡਿਵਾਈਸ ਐਡ ਹੋ ਗਿਆ ਆਪਣਾ, ਅਤੇ ਇਹਦਾ ਨਾਮ ਵਗੈਰਾ ਇੱਥੇ ਚੇਂਜ ਕਰ ਸਕਦੇ ਹਾਂ। ਅਤੇ ਹੁਣ ਮੈਂ ਵਾਰਮ ਕੂਲ ਕਰ ਸਕਦਾ ਇਹਨੂੰ ਮੈਥੋਂ, ਹੈ ਨਾ ਇੱਧਰ ਹੋ ਰਿਹਾ ਵਾ। ਘੱਟ ਵੱਧ ਕਰ ਸਕਦੇ ਹਾਂ ਨਾ ਰੋਸ਼ਨੀ ਜਿਹੜੀ ਇਹਦੇ ਵਿੱਚ। ਇਹ ਵੀ ਜਿਹੜੇ ਹੈਗੇ ਥੀਮ ਇਹਦੇ ਉਹੀ ਆ ਜਿਹੜੇ ਆਪਣਾ ਵੱਧ ਘੱਟ ਕਰਨ ਵਾਸਤੇ ਜਾਂ ਵਾਰਮ ਕੂਲ ਕਰਨ ਵਾਸਤੇ, ਹੈ ਨਾ। ਅਤੇ ਇੱਥੋਂ ਆਪਾਂ ਇਹਨੂੰ ਟਾਈਮਰ ਲਾ ਸਕਦੇ ਹਾਂ ਇਹਦਾ, ਹੈ ਨਾ ਸਕੈਚੂਅਲ ਲਾ ਸਕਦੇ ਹਾਂ ਵੀ ਆਪਾਂ ਕਿੰਨੇ ਵਜੇ ਇਹਨੂੰ ਔਨ ਆਫ ਕਰਾਉਣਾ ਹੈਗਾ। ਜਿਵੇਂ ਮੰਨ ਲਓ ਆਪਾਂ ਮੋਰਨਿੰਗ ਆਫ ਕਰਾਉਣਾ ਤਾਂ ਇਹਨੂੰ ਇੱਥੇ ਟਾਈਮਰ ਇਹਦਾ ਲਾ ਸਕਦੇ ਹਾਂ, ਸੈੱਟ ਕਰ ਸਕਦੇ ਹਾਂ, ਅਤੇ ਇਸ ਤਰ੍ਹਾਂ ਕਰਕੇ ਇਹ ਆਫ ਹੋ ਜਾਊਗਾ ਆਪਣੇ ਟਾਈਮ 'ਤੇ, ਹੈ ਨਾ। ਇਹਨੂੰ ਸੇਵ ਕਰ ਸਕਦੇ ਹਾਂ ਰਿਪੀਟ ਜਾਂ ਵੰਸ ਜਾਂ ਸੰਡੇ 'ਚ ਸਾਰਾ ਕੁਛ ਸਿਲੈਕਟ ਕਰ ਸਕਦੇ ਹਾਂ ਵੀ ਕਿਸ ਟਾਈਮ ਬੰਦ ਹੋਵੇ। ਤਾਂ ਇਸ ਤਰ੍ਹਾਂ ਕਰਕੇ ਇਹਦਾ ਇਹ ਸੀਗਾ। ਹੁਣ ਇਹ ਉਨਾ ਟਾਈਮ ਹੀ ਚੱਲੂਗਾ ਬਲਬ ਜਿੰਨਾ ਟਾਈਮ ਮੇਰਾ ਵਾਈਫਾਈ ਜਿਹੜਾ ਜੀਓਫਾਈ ਆ ਉਹ ਔਨ ਆ ਅਤੇ ਬਲਬ ਵੀ ਔਨ ਆ। ਜੇ ਮੰਨ ਲਾ ਵਾਈਫਾਈ ਇੱਕ ਵਾਰ ਇਹਨੂੰ ਨਾ ਮਿਲਿਆ, ਇੰਟਰਨੈਟ ਨਾ ਮਿਲਿਆ, ਤਾਂ ਇਹਨੇ ਬੰਦ ਹੋ ਜਾਣਾ ਗਾ। ਹੁਣ ਮੈਂ ਇਹਨੂੰ ਕਿਤੋਂ ਵੀ ਕੰਟਰੋਲ ਕਰ ਸਕਦਾ ਹਾਂ। ਮੈਂ ਕੈਮਰੇ ਵਾਲੇ ਪਾਸੇ ਲੈ ਕੇ ਚੱਲਦਾ ਗਾ ਵੀ ਇਹ ਕਿਸ ਤਰ੍ਹਾਂ ਵਰਕ ਕਰ ਰਿਹਾ ਵਾ, ਕੀ ਇਹਦੇ ਫੰਕਸ਼ਨ ਆ। ਦੇਖਦੇ ਆਪਾਂ। ਹਾਂ, ਕੰਟਰੋਲ ਹੋ ਰਿਹਾ ਵਾ, ਪੀਲਾ ਹੋ ਗਿਆ, ਵਾਈਟ ਹੋ ਗਿਆ, ਵਾਰਮ ਕੂਲ ਹੋ ਰਿਹਾ ਵਾ, ਬ੍ਰਾਈਟਨੈਸ ਘੱਟ, ਫੁੱਲ। ਤਾਂ ਇੱਥੋਂ ਆਪਾਂ ਇਹਦਾ ਟਾਈਮਰ ਸੈੱਟ ਕਰ ਸਕਦੇ ਹਾਂ ਨਾ, ਸਕੈਚੂਅਲ ਲਾ ਸਕਦੇ ਹਾਂ ਆਪਾਂ ਕਿਹੜੇ ਟਾਈਮ 'ਤੇ ਆਪਾਂ ਇਹਨੂੰ ਔਨ ਆਫ ਕਰਾਉਣਾ ਵਾ। ਇਹ ਵੀਡੀਓ ਸੀਗਾ ਬਈ ਇੱਕੋ ਡਿਵਾਈਸ ਜਿਹੜਾ ਆਪਣਾ ਅਲੱਗ ਤੋਂ ਆਪਣੇ ਕੋਲ ਵਾਈਫਾਈ ਡਿਵਾਈਸ ਆ ਜਿਵੇਂ ਇਹ ਵਾਲਾ, ਤਾਂ ਇਹ ਇਹਦੇ ਰਿਲੇਟਡ ਸੀਗੀ। ਅਤੇ ਜੇ ਆਪਾਂ ਤੁਸੀਂ ਕਹਿੰਦੇ ਆ ਵੀ ਆਪਣਾ ਜਿਹੜਾ ਇੱਕੋ ਸਮਾਰਟਫੋਨ ਆ ਤੁਹਾਡੇ ਕੋਲ ਹੋਰ ਵੀ ਆਪਾਂ ਉਸੇ ਤੋਂ ਇਹਨੂੰ ਵਾਈਫਾਈ ਨਾਲ ਕਨੈਕਟ ਕਰਾਂਗੇ, ਉਸ ਤਰ੍ਹਾਂ ਨਹੀਂ ਹੋਣਾ ਇਹਨੇ, ਕਿਉਂਕਿ ਤੁਹਾਨੂੰ ਅਲੱਗ ਤੋਂ ਇੱਕ ਵਾਈਫਾਈ ਡਿਵਾਈਸ ਚਾਹੀਦਾ ਜਿਹੜਾ ਇਹਨੂੰ ਰੇਂਜ ਦੇਊਗਾ। ਹੁਣ ਜਿਹੜੀ ਵਿਪਰੋ ਨੂੰ ਬਲਬ ਨੂੰ ਹੈ ਨਾ ਰੇਂਜ ਮਿਲ ਰਹੀ ਹੈ, ਇਹਦੀ ਮਿਲ ਰਹੀ ਆ ਉਹ, ਅਤੇ ਆਪਣੇ ਡਿਵਾਈਸ 'ਤੇ ਕੰਟਰੋਲ ਹੋ ਰਿਹਾ ਵਾ ਉਹ। ਜੇ ਤੁਸੀਂ ਕਹੋ ਆਪਣਾ ਜਿਹੜਾ ਡਿਵਾਈਸ ਜਿਹੜਾ ਤੁਹਾਡਾ ਆਪਣਾ ਐਂਡਰੋਇਡ ਡਿਵਾਈਸ ਆ ਇੱਕੋ, ਆਪਾਂ ਉਹਦਾ ਵਾਈਫਾਈ ਔਨ ਕਰਕੇ ਇਹਨੂੰ ਆਪਾਂ LED ਨੂੰ ਦੇਵਾਂਗੇ, ਤਾਂ ਇਸ ਤਰ੍ਹਾਂ ਨਹੀਂ ਹੋ ਸਕਦਾ। ਉਹ ਕਰਨ ਵਾਸਤੇ ਮੈਂ ਅੱਗੇ ਹੋਰ ਵੀਡੀਓ ਬਣਾਉਣਾ ਗਾ। ਉਹਦੇ ਵਾਸਤੇ ਆਪਾਂ ਨੂੰ 2 ਮੋਬਾਈਲ ਫੋਨ ਚਾਹੀਦੇ ਆ, ਤਾਂ ਉਹਦੇ ਵਿੱਚ ਥੋੜ੍ਹਾ ਜਿਹਾ ਨਾ ਕੰਪਲੈਕਸ ਹੋ ਜਾਂਦਾ ਕੰਮ, ਗੁੰਝਲਦਾਰ ਆ, ਅਤੇ ਉਹ ਵੀਡੀਓ ਦੇ ਵਿੱਚ ਮੈਂ ਅਗਲੀ ਵੀਡੀਓ 'ਚ ਦੱਸੂਗਾ। ਪਰ ਹੋ ਸਕਦਾ ਵਾ ਜਦੋਂ ਆਪਾਂ ਨੂੰ ਵਾਈਫਾਈ ਛੱਡਿਆ ਕਰਾਂਗੇ, ਹੈ ਨਾ, ਉਦੋਂ ਹੀ ਕੰਟਰੋਲ ਹੋਊਗਾ ਉਹ। ਜਿਹੜਾ ਇਹ ਵਾਲਾ ਇਹ ਆਪਣੇ ਘਰੇ ਆਉਣ ਹੀ ਹੁੰਦਾ ਵਾਈਫਾਈ, ਤਾਂ ਕਰਕੇ ਇਹਦੇ ਉੱਤੇ ਸੌਖਾ ਵਾ। ਨਹੀਂ ਤਾਂ ਤੁਸੀਂ ਆਪਣਾ ਘਰੇ ਆਓਗੇ ਪਹਿਲਾਂ ਆਪਣਾ ਔਨ ਕਰੋਗੇ ਵਾਈਫਾਈ ਫੋਨ ਦਾ, ਤਾਂ ਕਨੈਕਟ ਹੋਊਗਾ। ਹੁਣ ਆਪਾਂ ਚੈੱਕ ਕਰਦੇ ਹਾਂ ਵੀ ਜੇ ਲਾਈਟ ਚਲੀ ਜਾਂਦੀ ਹੈ ਜਾਂ ਇਨਵਰਟਰ ਡਾਊਨ ਹੁੰਦਾ ਤਾਂ ਇਹ ਆਪਣੀਆਂ ਜਿਹੜੀਆਂ ਸੈਟਿੰਗਾਂ ਕੀਤੀਆਂ ਸੇਵ ਰੱਖਦਾ ਕਿ ਨਹੀਂ ਰੱਖਦਾ।
ਤਾਂ ਹੁਣ ਮੈਂ ਤੁਹਾਨੂੰ ਐਪਲੀਕੇਸ਼ਨ 'ਚ ਲੈ ਕੇ ਚੱਲਦਾ ਵਾਂ ਵੀ ਚੈੱਕ ਕਰਦੇ ਹਾਂ ਵੀ ਇਹ ਸੈਟਿੰਗਾਂ ਇਹਦੀਆਂ ਉਵੇਂ ਸੇਵ ਹੈਗੀਆਂ ਵਾ, ਕੰਟਰੋਲ ਹੋ ਰਿਹਾ ਵਾ। ਤਾਂ ਚਲੋ ਆਪਾਂ ਚੱਲਦੇ ਹਾਂ ਮੋਬਾਈਲ ਫੋਨ ਦੀ ਸਕਰੀਨ 'ਚ। ਮੇਰੇ ਤੋਂ ਹੈ ਨਾ ਇੱਧਰ ਹੋ ਰਿਹਾ ਵਾ। ਹਾਂ, ਇਹ ਹਲੇ ਵੀ ਕੰਟਰੋਲ ਹੋ ਰਿਹਾ ਵਾ। ਜ਼ਿਆਦਾ ਟਾਈਮ ਲਾਈਟ ਜਾਊਗੀ ਤਾਂ ਦੇਖਾਂਗੇ, ਹਲੇ ਤਾਂ ਕੰਟਰੋਲ ਹੋ ਰਿਹਾ ਵਾ। ਇੱਥੇ ਡਿਸਕਨੈਕਟ ਵਗੈਰਾ ਦਾ ਆਪਸ਼ਨ ਨਹੀਂ ਆਇਆ, ਅਤੇ ਜੇ ਮੰਨ ਲਓ ਆਪਾਂ ਵਾਈਫਾਈ ਆਫ ਕਰ ਦਿੰਦੇ ਹਾਂ ਤਾਂ ਫਿਰ ਤਾਂ ਡਿਸਕਨੈਕਟ ਦਾ ਆਪਸ਼ਨ ਆ ਹੀ ਜਾਣਾ। ਹੁਣ ਪ੍ਰੋਪਰ ਕੰਮ ਕਰ ਰਿਹਾ ਵਾ ਇਹ। ਅਤੇ ਜਿਹੜਾ ਹੈਗਾ, ਜੇ ਤੁਸੀਂ ਕਹਿੰਦੇ ਆ ਵੀ ਤੁਹਾਡੇ ਕੋਲ ਇੱਕ ਸਮਾਰਟਫੋਨ ਆ, ਘਰੇ ਕੋਈ ਵਾਈਫਾਈ ਨਹੀਂ ਗਾ, ਉਸੇ ਸਮਾਰਟਫੋਨ ਦੇ ਥਰੂ ਤੁਸੀਂ ਵਾਈਫਾਈ ਛੱਡ ਕੇ ਇਹਨੂੰ ਕੰਟਰੋਲ ਕਰਨਾ ਵਾ, ਤਾਂ ਉਹ ਮੈਂ ਅੱਗੇ ਵੀਡੀਓ ਬਣਾ ਰਿਹਾ ਵਾਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਤਾਂ ਕਿ ਇੱਕ ਬੈਲ ਆਈਕਨ ਨੂੰ ਵੀ ਨੱਪ ਦਿਓ, ਤੁਹਾਨੂੰ ਨੋਟੀਫਿਕੇਸ਼ਨ ਮਿਲ ਜੂਗੀ ਆਉਣ ਵਾਲੀ ਵੀਡੀਓ ਜਿਹੜੀ। ਉਹਦੇ ਉੱਤੇ ਮੈਂ ਦੱਸੂਗਾ ਵੀ ਤੁਹਾਡੇ ਕੋਲ ਇੱਕੋ ਫੋਨ ਦੇ ਵਿੱਚ ਇਹਨੂੰ ਕਿਵੇਂ ਕੰਟਰੋਲ ਕਰਨਾ ਵਾ, ਆਪਾਂ ਉਸੇ ਦਾ ਵਾਈਫਾਈ ਛੱਡ ਕੇ ਇਹਨੂੰ ਕਿਵੇਂ ਕੰਟਰੋਲ ਕਰਨਾ ਵਾ, ਕਿਉਂਕਿ ਇਹਨੂੰ ਇੰਟਰਨੈਟ ਤਾਂ ਦੇਣਾ ਪੈਣਾ ਵਾ, ਵਾਈਫਾਈ ਦੇਣਾ ਪੈਣਾ ਵਾ। ਤਾਂ ਤੁਹਾਨੂੰ ਇੱਕੋ ਫੋਨ ਦੇ ਵਿੱਚ ਇਹ ਕਿਵੇਂ ਕਨੈਕਟ ਕਰਨਾ, ਉਹਦੇ ਵਾਸਤੇ 2 ਫੋਨ ਚਾਹੀਦੇ ਹੋਣਗੇ ਤੁਹਾਨੂੰ, ਅਤੇ ਦੋਨਾਂ ਦੇ ਵਿੱਚ ਇੰਟਰਨੈਟ ਹੋਵੇ ਤਾਂ ਵਧੀਆ ਵਾ। ਅਤੇ ਅਗਲੀ ਵੀਡੀਓ ਆਉਣ ਵਾਲੀ ਦੇਖਣ ਵਾਸਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।